Sultan
शिव
जो बालू कर
एक पीढ़ी उनके बीच मनुख नूं बिठा देना ते ओ पीढ़ी रस्से राही खूह विच लटका देनी। विच बैठा होया मनुख अपने आप नूं सुरक्षित समझदा है, रस्से नाल बनी हुई है, मैं किसी को कढ सकना, मैं नहीं डुब सकता, केड़ा विश्वास है। खूह विच पीढ़ी लटकाई हुई है, नाल कुछ वस्तुआं भी रख देती हैं, देर लग जाए तेनू वो चीज कढ़ दिया भुख लग पाए, कोई जरूरत पै जाए खा ले। गुरबाणी ने बड़ी खूबसूरत एग्जाम्पल दी है, पर कहते हैं जो रस्सा लटकाया गया तो उस रस्से ते बैठा सी चूहा, उस रस्से ते चूहा बैठा सी, पीढ़ी ते बैठा होया मनुख अपने आप नु सुरक्षित समझदा, रस्से नाल बंधी हुण पता ही नहीं कि इस रस्से ते चूहा भी बैठा है, जेड़ा उस रस्से नु कट रहा है। ओ लोड़ पैण ते वस्तुआं जड़ियां उनके हाथ आईया खाने लई वस्तुआं पे खांदा है, बड़ा बेफिक्र है, मैं पीढ़ी ते बैठा, पीढ़ी रस्से नाल बनी हुई है, उन्हें पता ही नहीं कि इस रस्से चूहा कट रहा है। गुरु बाणी विच कहते हैं उस रस्से में लज आख दे रातन बुजुर्ग जड़ते कि खूह में लटकाए हुए रस्से में लज आखते सन, ही डोर भी बनिया जाता। गुरु कहते केड़ी अजीब गल है, दिन रात मूसा चूहा लज नूं रस्से नूं टोक रहा है, कट रहा है, पर विच बैठा होया पीढ़ी ते बैठा होया बड़े कॉन्फिडेंस नाल, बड़े विश्वास नाल कि मैनू मैं बड़ा सुरक्षित हाँ, मिठाई पे खंड उन्हें पता ही नहीं कि लज टुकी जा रही है। अन दिन मूसा लज टुकाई, गिरत कूप में गिरते कूप में खाए मिठाई, कह लगे बस यो हालत है। ये देह मानो एक पीढ़ी है, इंदे विच जीव बैठा है, ये पीढ़ी है, ते श्वासों दी लज नाल बननी हुई है देह दी पीढ़ी, श्वासों की लज नाल बनी हुई है, रस्से नाल बनी हुई है, ते काल मौत इस रस्से नूं कट रही, हर रोल हर पल एक एक श्वास मुकता जाता, भाव एक एक तंद कट्टी जा रही है, जीव बैठा है इस देह की पीढ़ी ते काया की पीढ़ी ते, फिर की करे, बड़िया सोचा सोचता है, पर वो सोचा जिड़िया अनक रंग माया के सिमर है, जेड़े अनेक रंग माया के ने उन्होंने बारे दिन रात सोचता है, सोचत साचत रैन बिहाने अनक रंग माया के, कबू नस अक सिमरै सारंग पाए, संसार दे पदार्थ दुनिया दे सुखां बारे संसार दियां
वस्तुओं बारे अपनी प्राप्तियों बारे आ खरीदांगा आ बनावांगा इहो जिहियां सोचां दिन रात सोच रहा है। पता ही नहीं कि मूसा लाज ढुकाई मौत दा चूहा जीवन दी लज स्वासां दी लज नूं कटदा चला जा रहा है। एक एग्जाम्पल कह लगे मनुख इन्ना बेखबर है, इन्ना बेखबर है। दूजी एग्जाम्पल दिंदे ने ते कहंदे ने छां थले बैठा है ते उस दरखत दी छां नूं अपना ग्रह अपना घर समझ बैठा है। मैनूं की लोड़ है इस दरखत दे पत्ते मैनूं धुप तों भी बचाणगे, इस दरखत दे पत्ते मैनूं ठंडी छां भी देणगे, बस इहो मेरा घर। मैनूं इन्ना उपराला करन दी लोड़ की है कि मैं अपना घर बनावां। उहनूं अपना नेचर घर समझ बैठा है। गुरु ने बाड़ी अंदर होर थां था सुखमनी साहब का पाठ उड़े होया है, उधर च भी एक लफ्ज कह दे बिरख की छाया सो रंग लावे, बिरख की छाया सो रंग लावे, ओ बिन से ओ मन पछता। ब्रेक भी छाया एक थां ते ठीक नहीं, नहीं जिथे तू बैठा है हुण उत्थे है, अगले पल अगले मिनट अगले सेकंड बाद छाया अपना टिकाना छड़ जाएगी, उन्हें तेरा साथ नहीं देना। जे तू उन्हें भरोसे जीना चाहे तो बड़ा मुश्किल है, पर हो की रहा है। धर्म की छाया नेचर ग्रह बन गया, उस दरखत की छाया नूं ही अपना नेचर ग्रह हमेशा साथ देने वाला हमेशा लई अपना घर समझ के बैठा है। पर होया की है, काल कैफास सकत सरसा दे, काल जेड़ा है उन्हें अपना तीर सड़क देने तीर नूं, काल जिहड़ा उहने अपना शक्तिशाली तीर तेरे ते कस लिया। तू बिरख दी छाया विच बैठा है, भाव इत्थे पंछी तो जिक्र है, पंछी अपना घर अपना आलम अपना टिकाणा अपना सब कुछ उसे दरखत दी टाणी नूं मन लैंदे ना, होर तां कुछ नहीं। जे उन्हें आलना भी पाउना है मान लो, जे उन्हें अपना घर भी बनाना है, घर बनाउण लई ते उन्हें कोई दरखत की टाणी चुन लेनी है। दारोमदार उन्हें जीवन का सारा विहार निर्भर है दरखत ते, ओ ही उनका नेचर ग्रह, उथे ही उन्हें खुराक मिलती, उथे ही उन्हें पनाह मिलती। पर ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਸ਼ਿਕਾਰੀ ਹੈ ਨਾ ਉਹ ਵੀ ਜਦੋਂ ਤੀਰ ਮਾਰਦਾ ਹੈ ਉਹ ਉੱਡਦੇ ਹੋਏ ਪੰਛੀ ਨੂੰ ਮਾਰਨਾ ਔਖਾ ਹੈ, ਕਿਸੇ ਦਰਖਤ ਦੀ ਟਾਹਣੀ ਸ਼ਾਖਾ 'ਤੇ ਬੈਠੇ ਹੋਏ ਪੰਛੀ ਨੂੰ ਮਾਰਨਾ ਸੌਖਾ ਹੈ। ਉੱਥੇ ਉਹ ਆਪਣਾ ਸ਼ਕਤੀਸ਼ਾਲੀ ਤੀਰ ਦੀ ਸ਼ਿਸ਼ਤ ਬਣੀ ਬੈਠਾ ਹੈ। ਗੁਰੂ ਕਹਿੰਦੇ ਨੇ ਮੰਨੋ ਕਾਲ ਮੌਤ ਵੀ ਇੱਕ ਫਰਿਸ਼ਤਾ ਐਸਾ ਹੈ ਜਿਹੜਾ ਉਸ ਕਾਲ ਦਾ ਮੌਤ ਦਾ ਸ਼ਕਤੀਸ਼ਾਲੀ ਤੀਰ ਬੰਨ ਕੇ ਸ਼ਿਸ਼ਤ ਲਾ ਕੇ ਬੈਠਾ ਹੈ। ਤੂੰ ਤੇ ਉਸ ਦਰਖਤ ਦੀ ਟਾਹਣੀ ਨੂੰ ਆਪਣਾ ਨੇਚਰ ਘਰ ਸਮਝੀ ਬੈਠਾ ਹੈ। ਧਰਮ ਕੀ ਛਾਇਆ ਗ੍ਰਹਿ ਬੰਧਿਆ, ਕਾਲ ਕੈਫਾਸ ਸਖਤ ਸਰ ਸਾਧਿਆ। ਇੱਕ ਹੋਰ ਐਗਜ਼ਾਮਪਲ ਗੱਲ ਸੁਲਝਾਉਣ ਲਈ
ਸਮਝਾਉਣਾ ਐਗਜ਼ਾਮਪਲ ਸਮਝਾਉਣ ਦਾ ਤਰੀਕਾ ਕਿਹੜਾ ਖੂਬਸੂਰਤ ਹੈ। ਇੱਕ ਹੋਰ ਐਗਜ਼ਾਮਪਲ ਕਹਿਣ ਲੱਗੇ ਬਾਲੂ ਕਹਿੰਦੇ ਰੇਤ ਨੂੰ ਦਰਿਆਵਾਂ ਦਾ ਸਾਗਰ ਦਾ ਕੰਢਾ ਕਿਨਾਰਾ ਜਿਹੜਾ ਹੈ ਉਹ ਬਾਲੂ ਦਾ ਕਿਨਾਰਾ ਹੁੰਦਾ ਹੈ ਰੇਤ ਦਾ ਕਿਨਾਰਾ ਹੁੰਦਾ ਰੇਤ ਦਾ ਕਿਨਾਰਾ ਤੇ ਰੇਤ ਵਿੱਚ ਜੁੜ ਬੈਠਣ ਦੀ ਸ਼ਕਤੀ ਨਹੀਂ ਹੁੰਦੀ ਰੇਤ ਜੁੜਦੀ ਨਹੀਂ ਆਪਣੇ ਆਪ ਵਿੱਚ ਜੁੜ ਬੈਠਣ ਦੀ ਸ਼ਕਤੀ ਰੇਤ ਵਿੱਚ ਨਹੀਂ ਪਰ ਕੋਈ ਇਹਨੇ ਬੱਚਾ ਹੀ ਐਸਾ ਹੋ ਸਕਦਾ ਹੈ ਜਿਹੜਾ ਉਸ ਬਾਲੀ ਬਾਲੂ ਕਿਨਾਰੇ ਤੇ ਰੇਤ ਦੇ ਕਿਨਾਰੇ ਤੇ ਕੰਢੇ ਤੇ ਬੈਠਾ ਆਪਣੀ ਖੇਡ ਖੇਡ ਰਿਹਾ ਹੋਵੇ ਕਿਉਂਕਿ ਬੱਚੇ ਉਸ ਰੇਤ ਦੇ ਕਿਨਾਰੇ ਤੇ ਖੇਡਾਂ ਖੇਡਦੇ ਨੇ ਆਪਣੇ ਤੋਂ ਕਾਹੀ ਸੀ ਬਲੂਆ ਕੇ ਘਰੂਆ ਮੈਂ ਬਸਤੇ ਰੇਤ ਦੇ ਕੰਢੇ ਕਿਨਾਰੇ ਤੇ ਬੈਠ ਕੇ ਥਪ ਥਪਾ ਕੇ ਮਿੱਟੀ ਦੀ ਉਸ ਰੇਤ ਦੀ ਢੇਰੀ ਰੇਤ ਦੀ ਢੇਰੀ ਤੇ ਘਰ ਬਣਾ ਲੈਣਾ ਅਜੇ ਵੀ ਜਾ ਕੇ ਦੇਖੋ ਕਦੀ ਸਮੁੰਦਰਾਂ ਦੇ ਕੰਢੇ ਚੰਗੇ ਚੰਗੇ ਸਿਆਣੇ ਲੋਕ ਆਪਣਾ ਆਰਟ ਵੀ ਸਾਬਤ ਕਰਨ ਲਈ ਉਸ ਸਮੁੰਦਰ ਦੇ ਕਿਨਾਰੇ ਤੇ ਪਈ ਹੋਈ ਰੇਤ ਦੇ ਬੜੇ ਖੂਬਸੂਰਤ ਮਹੱਲ ਬਣਾਈ ਬੈਠੇ ਹੁੰਦੇ ਨੇ ਅੱਜ ਵੀ ਦੇਖ ਸਕਦੇ ਉਹ ਆਪਣਾ ਆਰਟ ਸਾਬਤ ਕਰਦੇ ਨੇ ਕਿ ਅਸੀਂ ਰੇਤ ਉੱਤੋਂ ਇਹੋ ਜਿਹਾ ਮਹੱਲ ਬਣਾ ਸਕਦੇ ਹਾਂ ਪਰ ਗੁਰੂ ਕਹਿੰਦੇ ਨੇ ਭਰਿਆ ਤੈਨੂੰ ਇੱਕ ਪਤਾ ਕਿ ਇੱਕ ਉੱਠੀ ਹੋਈ ਲਹਿਰ ਜਿਹੜੀ ਤੇਰੇ ਵੱਸ ਨੇ ਬਾਲੂ ਦੇ ਕਿਨਾਰੇ ਤੇ ਘਰ ਬਣਾ ਲੈਣਾ ਤੇਰੇ ਵੱਸ ਹੈ ਤੇਰੇ ਕੋਲ ਐਸਾ ਆਰਟ ਹੋ ਸਕਦਾ ਕਿ ਉਸ ਬਾਲੂ ਦੀ ਰੇਤ ਦੇ ਕੰਢੇ ਤੇ ਬੈਠ ਕੇ ਤੂੰ ਰੇਤ ਦਾ ਕੋਈ ਮਹੱਲ ਬਣਾ ਲੈ ਤੇਰੇ ਕੋਲ ਇੰਨਾ ਕਾਰਕ ਹੋ ਸਕਦਾ ਪਰ ਕਿਸੇ ਉੱਠੀ ਹੋਈ ਲਹਿਰ ਨੂੰ ਸ਼ਾਂਤ ਕਰਨ ਦਾ ਤੇਰੇ ਕੋਲ ਕੋਈ ਅਖਤਿਆਰ ਨਹੀਂ ਹੱਕ ਨਹੀਂ ਤੂੰ ਕਿਸੇ ਲਹਿਰ ਨੂੰ ਰੋਕ ਨਹੀਂ ਸਕਦਾ ਉਹ ਸਾਗਰ ਤੇ ਨਿਰਭਰ ਸਾਗਰ ਵਿੱਚੋਂ ਲਹਿਰਾਂ ਉੱਠਦੀਆਂ ਨੇ ਜੇ ਉਹ ਲਹਿਰਾਂ ਤੇਰੇ ਹੱਥ ਹੋਣ ਤੇ ਸੰਸਾਰ ਅੰਦਰ ਕਦੀ ਜ਼ਲਜ਼ਲੇ ਤੂਫਾਨ ਨਾ ਕਿਉਂਕਿ ਤੇਰੇ ਹੱਥ ਨੇ ਹਾਂ ਤੈਨੂੰ ਇੰਨੀ ਕੁ ਚੇਤਾਵਨੀ ਗੁਰੂ ਦੇ ਰਿਹਾ ਉਹ ਇਹ ਕਿ ਦੇਖ ਬਾਲੂ ਦੇ ਕਿਨਾਰੇ ਰੇਤ ਦੇ ਕੰਢੇ ਬਣਾਉਣ ਮਹੱਲ ਬਣਾਉਣ ਵਾਲਿਆ ਤੈਨੂੰ ਇਹ ਪਤਾ ਹੋਣਾ ਚਾਹੀਦਾ ਜਿਸ ਵੇਲੇ ਸਾਗਰ ਦੀ ਇੱਕ ਲਹਿਰ ਉੱਠੀ ਤੇਰੇ ਇਸ ਘਰ ਦਾ ਨਿਸ਼ਾਨ ਵੀ ਨਹੀਂ ਲੱਭਣਾ ਕਿਹਦੇ ਤੇ ਭਰੋਸਾ ਲਈ ਬੈਠਾ ਹੈ ਕਹਿਣ ਲੱਗੇ ਬਾਲੂ ਕਿਨਾਰਾ ਤ੍ਰੰਕ ਮੁਖ ਆਇਆ ਤ੍ਰੰਕ ਤੇ ਲੈ ਲੂ ਬਾਲੂ ਦਾ ਕਿਨਾਰਾ ਖੇਡਾਂ ਖੇਡ ਰਿਹਾ ਹੈ ਤਰੰਗ ਮੁਖ ਆਇਆ ਕਿਸੇ ਨਾ ਕਿਸੇ ਲਹਿਰ ਦੀ ਪਕੜ ਵਿੱਚ ਕਿਸੇ ਨਾ ਕਿਸੇ ਲਹਿਰ ਦੀ ਪਹੁੰਚ ਵਿੱਚ ਆ ਗਿਆ ਫਿਰ ਤੇਰੇ ਵੱਸ ਨੇ ਹੁਣ ਇੱਥੇ ਫਿਰ ਰੁਕਣਾ ਚਾਹਣਾ ਤਿੰਨ ਐਗਜ਼ਾਮਪਲ ਦਿੱਤੇ ਨੇ ਬਲਕਿ ਹੋਰ ਵੀ ਐਗਜ਼ਾਮਪਲ ਨੇ ਜਿਹਦੇ ਤੇ ਮਨੁੱਖ ਵਿਸ਼ਵਾਸ ਕੀਤੀ ਬੈਠਾ ਹੈ ਗੁਰੂ ਬਾਣੀ ਵਿੱਚ ਆਖਦੇ ਨੇ ਤੀਲਿਆਂ ਦਾ ਕੋਈ ਘਰ ਬਣਾ ਲਿਆ ਚੁਗੀਆਂ ਕੱਖਾਂ ਦੀਆਂ ਪੈਂਦੀਆਂ ਸਨ ਉਹ ਵੀ ਪੈਂਦੀਆਂ ਪਰ ਤੀਲਿਆਂ ਦੀ ਝੁੱਗੀ ਤੀਲਿਆਂ ਦੀ ਬਣਾਈ ਹੋਈ ਉਸ ਘਰ ਦੇ ਵਿੱਚ ਬੈਠਣ ਵਾਲਿਆ ਇੱਕ ਖਿਆਲ ਰੱਖੀ ਕਿਤੇ ਅੱਗ ਨਾ ਬਾਲ ਲਈ ਇਹਦੇ ਥੱਲੇ ਭਾਵ ਕਿ ਤਲੇ ਜਰਾਵਤ ਹੈ
ਕਿਰਨ ਕਹਿੰਦੇ ਨੇ ਤੀਲਿਆਂ ਨੂੰ। ਤੀਲਿਆਂ ਦਾ ਮੰਦਰ ਘਰ ਬਣਾ ਲਿਆ ਤੇ ਤੀਲਿਆਂ ਦੇ ਘਰ ਦੇ ਥੱਲੇ ਅੱਗ ਬਾਲੀ ਬੈਠਾ ਪਾਵਕ ਤਲੇ ਜਰਾਵਤ ਹੈ ਅੱਗ ਬਾਲੀ ਬੈਠਾ। ਤੇ ਕਿਹੜੀ ਅਜੀਬ ਗੱਲ ਹੈ ਤੀਲਿਆਂ ਦੇ ਘਰ ਵਿੱਚ ਅੱਗ ਬਾਲ ਕੇ ਵੀ ਆਪਣੇ ਆਪ ਵਿੱਚ ਬੜਾ ਗੁਮਾਨੀ ਹੈ ਬੜਾ ਖੁਸ਼ ਹੈ। ਐਸੇ ਗੜ੍ਹ ਮੈਂ ਐਠਾ ਫੀਲੋ ਗੁਰਬਾਣੀ ਤਿੰਕੋ ਮੰਦਰ ਸਾਜ ਸਵਾਰੇ ਹੋ ਪਾਵਕ ਤਲੈ ਜਰਾਵਤ ਹੈ ਐਸੇ ਗੜ੍ਹ ਮੈਂ ਐਠਾ ਫੀਲੋ। ਬੜਾ ਐਠ ਵਿੱਚ ਬੜਾ ਹੰਕਾਰ ਵਿੱਚ ਹੈ। ਲਓ ਇੱਥੇ ਰੁਕਣਾ ਚਾਹੁੰਦਾ ਇੱਕ ਦਿਨ ਹੋਰ ਵੀ ਕਈ ਐਗਜ਼ਾਮਪਲ ਨੇ। ਇੱਕ ਲਫ਼ਜ਼ ਪਹਿਲੇ ਆਏ ਸਨ ਉਹਦੇ ਵਿੱਚ ਇੱਕ ਲਫ਼ਜ਼ ਅੰਦਰ ਇੱਕ ਲਾਈਨ ਵਿੱਚ ਦੋ ਐਗਜ਼ਾਮਪਲ ਸਨ ਉਹ ਕੀ ਸੀ ਮ੍ਰਿਤਕ ਮੰਡਲ ਜਗ ਸਾਜਿਆ ਜਿਉ ਬਾਲੂ ਘਰ ਬਾਰ ਜਿਵੇਂ ਰੇਤ ਦੇ ਘਰ ਪਰ ਅਗਲੇ ਪਾਸੇ ਦੂਜੀ ਐਗਜ਼ਾਮਪਲ ਦੇ ਦਿੱਤੀ ਵਿਰਸਤ ਬਾਰ ਨਾਲ ਲੱਗ ਗਈ ਜਿਉ ਕਾਗਜ਼ ਬੂੰਦਾਰ ਜਿਵੇਂ ਕਾਗਜ਼ ਬੂੰਦ ਪਾਣੀ ਦੇ ਸਾਹਮਣੇ ਟਿਕ ਨਹੀਂ ਸਕਦਾ। ਗੁਰੂ ਨੇ ਇਸ ਐਗਜ਼ਾਮਪਲ ਨੂੰ ਹੋਰ ਖਿਲਾਰ ਕੇ ਗੁਰਬਾਣੀ ਵਿੱਚ ਸਾਹਮਣੇ ਰੱਖਿਆ। ਗੁਰਬਾਣੀ ਨੂੰ ਜਿਉਂ ਜਿਉਂ ਖੋਜੀਏ ਹਰ ਰਸਤਾ ਮਿਲ ਜਾਏ ਸਮਝਣ ਲਈ। ਗੁਰਬਾਣੀ ਵਿੱਚ ਆਖੀ ਕਾਗਰ ਨਾਵ ਲੰਘੇ ਕੰਧ ਸਾਗਰ ਕਾਗਰ ਭਾਵ ਕਾਗਜ਼ ਨਾਵ ਭਾਵ ਬੇੜੀ ਨਈਆ ਸਾਗਰ ਸਮੁੰਦਰ ਜੇ ਕੋਈ ਕਾਗਜ਼ ਦੀ ਨਾਵ ਬਣਾ ਲੈ ਕਾਗਜ਼ ਦੀ ਬੇੜੀ ਬਣਾ ਲੈ ਤੇ ਸਾਗਰ ਦੀ ਸਤਾ ਤੇ ਰੱਖ ਦੇਵੇ ਤੇ ਉਸਦੀ ਕਾਗਜ਼ ਦੀ ਬੇੜੀ ਉੱਤੇ ਅਸਵਾਰ ਹੋ ਜਾਏ ਤੇ ਆਖੇ ਮੈਂ ਇਸ ਕਾਗਜ਼ ਦੀ ਬੇੜੀ ਨਾਲ ਤਰ ਕੇ ਆਹ ਵੇਖ ਲਓ ਸਾਗਰ ਪਾਰ ਕਰ ਲਵਾਂਗਾ। ਹਰ ਮਨ ਜਾਣਦਾ ਐਗਜ਼ਾਮਪਲ ਕੈਸੀ ਖੂਬਸੂਰਤ ਹੁੰਦਾ। ਕਹਿੰਦੇ ਨੇ ਕਾਗਰ ਨਾਵ ਲੰਘੇ ਕਤ ਸਾਗਰ ਕਹਿਣ ਲੱਗੇ ਮੈਂ ਤੇ ਹੈਰਾਨ ਹਾਂ ਬਿਰਥਾ ਕਹਿਤ ਬਿਰਥਾ ਕਥਤ ਹਮ ਤਰਤੇ ਅਗਲੀ ਅਖੇ ਹੁੰਦਾ ਇਹ ਕਹਿਣਾ ਹੀ ਬਿਰਥਾ ਹੈ ਕਿ ਮੈਂ ਤਰ ਰਿਹਾ ਆਹ ਵੇਖ ਲਓ ਮੈਂ ਹੁਣ ਸਮੁੰਦਰ ਪਾਰ ਕਰ ਲੈਣਾ ਕਾਗਜ਼ ਦੀ ਨਾਵ ਤੇ ਬੈਠ ਕੇ ਤੂੰ ਕਹਿਣਾ ਮੈਂ ਤਰ ਰਿਹਾ। ਕਾਗਰ ਨਾਵ ਲੰਘੇ ਕਤ ਸਾਗਰ ਬਿਰਥਾ ਕਥਤ ਹਮ ਤਰਤੇ ਉਹਦਾ ਇਹ ਕਹਿਣਾ ਹੀ ਬਿਰਥਾ ਹੈ ਫਜ਼ੂਲ ਹੈ ਇਹ ਕਹਿਣ ਵਾਲਾ ਮਨੁੱਖ ਸੱਚ ਨਹੀਂ ਬੋਲ ਰਿਹਾ ਸੱਚਾਈ ਤੋਂ ਬਹੁਤ ਦੂਰ ਹੈ ਬੇਪਛਾਣ ਹੈ ਜਿਹੜਾ ਆਖਦਾ ਹੈ ਕਾਗਜ਼ ਦੀ ਬੇੜੀ ਤੇ ਬੈਠ ਕੇ ਮੈਂ ਸਾਗਰ ਤੋਂ ਪਾਰ ਹੋ ਲਵਾਂਗਾ। ਇੱਕ ਐਗਜ਼ਾਮਪਲ ਸੀ ਕਿਸੇ ਕੱਖਾਂ ਦੀ ਕੁੱਲੀ ਵਿੱਚ ਅੱਗ ਬਾਲ ਕੇ ਬੈਠਾ ਹੋਇਆ ਮਨੁੱਖ ਭਰੋਸਾ ਕਰੀ ਬੈਠਾ ਰਹੇ ਕਿ ਮੈਂ ਸੁਰੱਖਿਅਤ ਹਾਂ ਗਲਤ ਹੈ। ਕਿਸੇ ਦਰਿਆ ਸਾਗਰ ਦੇ ਕੰਢੇ ਤੇ ਰੇਤ ਦੇ ਘਰ ਬਣਾ ਕੇ ਉਹਦੇ ਵਿੱਚ ਆਪਣੇ ਜੀਵਨ ਨੂੰ ਸੁਰੱਖਿਅਤ ਸਮਝਣ ਵਾਲਾ ਮਨੁੱਖ ਵੀ ਮੂੜ ਹੈ। ਇੰਨੀ ਐਗਜ਼ਾਮਪਲ ਦੇ ਰਹੇ ਨੇ ਤੇ ਸਾਨੂੰ ਇਹ ਵੀ ਤਾਂ ਸਮਝਣਾ ਪੈ ਗਿਆ ਨਾ ਆਖਰ ਉਹ ਰੇਤ ਕੀ ਹੈ ਆਖਰ ਉਹ ਅੱਗ ਕੀ ਹੈ ਆਖਰ ਉਹ ਕਾਗਜ਼ ਦੀ ਬੇੜੀ ਕੀ ਹੈ ਜਿਹਦੇ ਤੇ ਮਨੁੱਖ ਭਰੋਸਾ ਕੀਤੀ ਬੈਠਾ ਆਖਰ
ਪੜ ਕੇ ਪਾਰ ਹੋਣ ਦਾ ਖਿਆਲ ਤਾਂ ਮਾੜਾ ਨਹੀਂ ਹੈ। ਮਾੜੀ ਤਾਂ ਇਹ ਗੱਲ ਹੈ ਕਿ ਜਿੰਦੇ ਤੇ ਤਰ ਕੇ ਪਾਰ ਹੋਣਾ ਚਾਹੁੰਦਾ ਉਹਨੂੰ ਨਹੀਂ ਪਛਾਣ ਸਕਿਆ, ਉਹ ਕਾਗਜ਼ ਦੀ ਬੇੜੀ ਹੈ। ਇਹ ਨਹੀਂ ਕਿ ਤੇਰਾ ਪਾਰ ਹੋਣ ਦਾ ਖਿਆਲ ਮਾੜਾ ਹੈ। ਪਾਰ ਹੋਣ ਦਾ ਖਿਆਲ ਮਾੜਾ ਨਹੀਂ, ਸਿਰਫ ਤੇਰੀ ਪਛਾਣ ਨਹੀਂ, ਤੂੰ ਉਸ ਕਾਗਜ਼ ਦੀ ਬੇੜੀ ਤੇ ਭਰੋਸਾ ਕਰ ਬੈਠਾ ਹੈ ਜਿਹੜੀ ਤੈਨੂੰ ਪਾਰ ਨਹੀਂ ਕਰ ਸਕਦੀ। ਕੱਖਾਂ ਦੀ ਕੁੱਲੀ ਵਿੱਚ ਰਹਿਣਾ ਕੋਈ ਮਾੜਾ ਨਹੀਂ, ਗਰੀਬ ਕੀ ਕਰੇਗਾ। ਅੱਜ ਵੀ ਤੁਸੀਂ ਇਹਨਾਂ ਗਰੀਬ ਇਲਾਕਿਆਂ ਵਿੱਚ ਜਾਓ ਤੇ ਕੱਖਾਂ ਦੀ ਕੁੱਲੀਆਂ ਨੇ ਚੱਲਦੇ, ਕੱਖਾਂ ਦੀ ਕੁੱਲੀ ਵਿੱਚ ਬਣਾਉਣੀ ਆਪਣੇ ਰਹਿਣ ਲਈ ਕੋਈ ਮਾੜੀ ਨਹੀਂ, ਪਰ ਉਹਦੇ ਵਿੱਚ ਅੱਗ ਬਾਲਣੀ ਜਿਹੜੀ ਹੈ ਇਹ ਭਰੋਸਾ ਬਣਾਈ ਰੱਖਣਾ ਇਹ ਗਲਤ ਹੈ, ਇਹ ਤੇਰੀ ਪਛਾਣ ਗਲਤ ਹੈ। ਐਗਜ਼ਾਂਪਲ ਦਿੰਦੇ ਨੇ ਹੁਣ ਸਾਡੇ ਸਾਹਮਣੇ ਹੈ ਕਿ ਕਿਹੜੀ ਚੀਜ਼ ਮਾੜੀ ਨਹੀਂ, ਜਿਹੜੀ ਕਦੋਂ ਮਾੜੀ ਹੋ ਜਾਂਦੀ ਹੈ। ਲਓ ਆ ਦੋ ਚੀਜ਼ਾਂ ਸਮਝਣੀਆਂ, ਤਰ ਕੇ ਪਾਰ ਹੋਣਾ ਮਾੜਾ ਨਹੀਂ, ਪਰ ਮਾੜਾ ਉਦੋਂ ਹੋ ਗਿਆ ਜਦੋਂ ਕਾਗਜ਼ ਦੀ ਨਾਵ ਤੇ ਭਰੋਸਾ ਕਰ ਬੈਠਾ। ਕੱਖਾਂ ਦੀ ਕੁੱਲੀ ਵਿੱਚ ਰਹਿਣਾ ਕੋਈ ਮਾੜਾ ਨਹੀਂ, ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ। ਕਬੀਰ ਸੰਤਨ ਕੀ ਚੁਗਿਆ ਭਲੀ, ਚੁਗਿਆ ਕੀ ਕੱਖਾਂ ਦੀ, ਪਾਠ ਸੰਤੀ ਗਾਓ। ਸਾਕਤ ਪੁਰਸ਼ ਦੇ ਵੱਡੇ ਵੱਡੇ ਮਹਾਲ ਵੀ ਮੈਨੂੰ ਪਰਵਾਨ ਨੇ, ਝੁੱਗੀ ਦੀ ਆਪਣੀ ਹੋਂਦ ਹੈ, ਆਪਣੀ ਵੈਲਿਊ ਹੈ। ਹੁਣ ਝੁੱਗੀ ਨਹੀਂ ਮਾੜੀ, ਗੱਲ ਤੇ ਸਿਰਫ ਇਹ ਤੇਰੀ ਬੇਪਛਾਣ ਗਈ, ਤੇਰਾ ਗਲਤ ਅਹਿਸਾਸ ਕੇਂ ਦੇ ਥੱਲੇ ਅੱਗ ਬਾਲ ਲਵਾਂ ਤਦ ਵੀ ਮੈਂ ਸੁਰੱਖਿਅਤ ਹਾਂ। ਕੰਮ ਤੇ ਚੰਗਾ ਪਰ ਮਾੜਾ ਕਿਵੇਂ ਹੋ ਗਿਆ, ਇਸ ਗੱਲ ਦਾ ਜਵਾਬ ਅਸੀਂ ਸਮਝ ਰਹੇ ਬਾਣੀ ਵਿੱਚੋਂ। ਮੈਨੂੰ ਰਾਤ ਵਾਲੇ ਬਾਬਾ ਕਬੀਰ ਜੀ ਦੇ ਦੋ ਸਲੋਕਾਂ ਦੀ ਗੱਲ ਸਾਹਮਣੇ ਆ ਗਈ, ਇਹਦਾ ਮੇਲ ਹੈ, ਇਹਦਾ ਮੇਲ ਹੈ। ਰਾਤ ਵਾਲਾ ਬਾਬਾ ਕਬੀਰ ਜੀ ਦਾ ਇੱਕ ਸਲੋਕ ਸੀ ਜਿਹਦੇ ਵਿੱਚ ਲਫ਼ਜ਼ ਸਨ, ਆਈ ਮੁਝੇ ਪੈ ਕਬੀਰ, ਆਈ ਮੁਝੇ ਪੈ ਉਹਨੂੰ ਪਰੇ ਕਰ ਭੇਸ, ਇਹੋ ਮੇਰੇ ਅੰਦਰ ਆ ਗਈ ਅਨੇਕਾਂ ਭਾਵਾਂ ਨਾਲ, ਮੈਂ ਆਪ ਵੱਲੋਂ ਚੰਗਾ ਕੰਮ ਕਰਦਾ ਰਹਿ ਗਿਆ, ਇਹ ਆ ਕੇ ਪ੍ਰਵੇਸ਼ ਕਰ ਗਈ, ਮੈਨੂੰ ਪਤਾ ਹੀ ਨਹੀਂ ਲੱਗਾ। ਰੂਪ ਬਦਲ ਗਿਆ, ਮੈਂ ਆਖਿਆ ਮੈਂ ਨਿਤਨੇਮ ਕਰ ਰਿਹਾ, ਇਹ ਆ ਗਈ, ਇਹਨੇ ਆਖਿਆ ਨਹੀਂ, ਉਹਨੇ ਪੰਜ ਬਾਣੀਆਂ ਦਾ ਕੀਤਾ, ਤੂੰ ਸਭ ਦਾ ਕਰ, ਤੇਰੀ ਮਹਾਨਤਾ ਇਸ ਗੱਲ ਵਿੱਚ। ਮੈਂ ਆਖਿਆ ਮੈਂ ਦਸਤਾਰਧਾਰੀ ਸਿੰਘ ਹਾਂ, ਮੈਂ ਉੱਥੇ ਨਾਲ ਹੋ ਆਖਲੋਤੀ, ਉਹਨੇ ਆਖਿਆ ਨਹੀਂ ਦੁਮਾਲਾ ਸਜਾ, ਤੂੰ ਵੱਡਾ ਬਣਨਾ ਹੈ ਦੂਜੇ। ਭਾਵ ਹਰ ਗੱਲ ਜਿਹੜੀ ਦੂਜੇ ਨਾਲੋਂ ਵੱਡਾ ਬਣਦੀ ਹੈ ਉਹ ਹੋਂ ਹੈ, ਉਹਦੇ ਵਿੱਚ ਹੋਂ ਜਨਮ ਲੈਂਦੀ ਹੈ। ਹੁਣ ਕੰਮ ਤੇ ਕੋਈ ਵੀ ਮਾੜਾ ਨਹੀਂ, ਨਾ ਦਸਤਾਰ ਬਣਨੀ ਮਾੜੀ ਹੈ, ਨਾ ਨਿਤਨੇਮ ਕਰਨਾ ਮਾੜਾ ਹੈ, ਪਰ ਇਹ ਪਛਾਣ ਨਾ ਕਰ ਸਕਣੀ ਮਾੜਾ ਪਣ ਤੇ ਇੱਥੇ ਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਇੱਕ ਲਫ਼ਜ਼ ਹੈ, ਇੱਕ ਬਾਣੀ ਹੈ, ਇੱਕ ਲਾਈਨ ਹੈ, ਉਹ ਪੜ੍ਹਨ ਵਾਲੀ, ਉਹਦੇ 'ਚ ਬੜਾ ਸਪਸ਼ਟ ਕੀਤਾ, ਕਹਿੰਦੇ ਨੇ ਮਤ ਨਾਲ ਤੂੰ ਕੋਈ ਕਰਮ ਕਰਨਾ ਹੈ ਭਾਵੇਂ ਉਹ ਕਰਮ ਚੰਗਾ ਹੀ ਹੋਵੇ, ਮਸਲਾ ਤਾਂ ਇਹ ਭਾਵੇਂ ਉਹ ਕਰਮ ਚੰਗਾ ਹੀ ਹੋਵੇ। ਹੁਣੇ ਗੁਰਬਾਣੀ ਦੀ ਇੱਕ ਤੋਂ ਕਹੀ ਸੀ, ਮਨਮੁਖ ਕਰਮ ਕਰੇ ਅਹੰਕਾਰੀ, ਮਨਮੁਖ ਕਰਮ ਕਰ ਲੈ ਪਰ ਅਹੰਕਾਰੀ ਕਰਮ ਅਹੰਕਾਰ ਨਾਲ ਕਰਮ ਕਰਨਾ ਹੈ। ਚੰਗੇ ਕੰਮ ਇਹ ਨਹੀਂ ਕਿ ਮਨਮੁਖ ਸਿਰਫ ਚੰਗੇ ਕਰਮ ਨਾ ਕਰਨ ਕਰਕੇ ਹੁੰਦਾ, ਨਹੀਂ, ਚੰਗੇ
कर्म करन वाला भी मनमुख होंदा है। क्यों? क्योंकि जदों वो कर्म करदा है वो मन दी मर्जी नाल, मन दी इच्छा नाल, मन कोलों पुछ के चलदा, गुरु कोलों पुछ के नहीं चलदा। कहन लगे वो हंकार विच करदा, ते एहो गल गुरु ने दूजी लाइन विच आख दित्ती। कहन लगे जे उस अहू बुद्ध नाल हंकार भरी मत नाल तू कोई काम करना है तां समझ लै उहदा एंड की है। अहं बुद्ध कर्म कवावने, ओह गल फिर आ गई। दान कर रहा हो पर हंकार हो के मेरे वर्गा दानी कोई नहीं, तू नितनेम कर रहा हो ते हंकार हो के मेरे वर्गा नितनेम ही कोई नहीं। सवाल तो यह है कि जो मन में हंकार आ गया, मन वो घर जिहड़ा है हुण कंक्रीट का नहीं रहा, रेत का हो गया। हंकार दे उस तरंग नाल, हंकार दी उस लहर नाल वो घर रुड़ जाएगा जिथे हंकार आ गया। कह लगे चंगा कीता होया काम भी रेत दा घर हो गया। रेत दे घर ते कभी भरोसा ना करी, इसलिए जेकर तू अपने घर नूं मजबूत रखना चाहना ते हौ तू बचा के रख। तैनूं पता होवे हौ तू बचिया किवें जांदा, रात भी लाइन आई सी उस चीज नूं स्पष्ट करना चाहना। कहन लगे कबीर आई मुझे पै अनक करे कर भेस, वखरे वखरे ढंग नाल हौ अंदर प्रवेश कर जांदी है कि मेरे वर्गा कोई नहीं, मेरे वर्गा कोई नहीं कर जांदी। पर अगली लाइन अंदर के जवाब है, वो जवाब सी हम राखे गुर अपने, मैनू मेरे गुरु ने रख लिया। ये तो हर तरीके नाल मेरे च प्रवेश कर रही सी पर मेरे गुरु ने मैनू क्यों रख लिया, क्योंकि एहो ही तक तो करार श्री आशाई दी वार दी आई सी कि हमें दीर गुरु गए दारू भी समाए, तुकसी कृपा करे जे अपनी ता गुर का शब्द कमाए, नानक कहे सुनो जनो एत संयम दुख जाए। गुरु दे शब्द राही जदों तू श्री गुरु ग्रंथ साहिब दी बाणी नूं समर्पित हो जाना है, जदों अपने जीवन दे सारे कर्म श्री गुरु ग्रंथ साहिब अगे समर्पित कर देना है, फिर ए रेत दा घर नहीं रहिंदे। ते जदों तू अपनी हौ दे अधीन ओहो ही काम चंगे समझ के करना है तो फिर ओ रेत दी दीवार रेत दा घर बन जांदे ने जेड़े रुड़ जाते हैं। गुरु ने यह गल बाणी बिच आके कह लगे I'm
काम चंगे करन लगे भी अपनी मर्जी ना शामिल कर, वो अपनी हो होएगी। असि उनकी देख रहे हैं जिन्ना झगड़ा टकराओ टकराओ है उत्थे ही है जिथे असी अपनी मत शामिल कीती है। गुरु ने भी बाणी में आख्या तो कही सी जब इन अपनी अपनी धारी तब इसको है मुश्किल बारी। जे असी सोदर विच चौपी वाड़ी ते असी वाड़ी गुरु ने नहीं, श्री गुरु ग्रंथ साहब सोदर विच देख लो जिथे भी असी अपनी मत का संग्रह किया उत्थे इख्तलाफ होया है। ते असी अज भी कहने अपनी मत छड दे, केवल श्री गुरु ग्रंथ साहब अगे समर्पित हो, उस गुरमत विच समर हर एक चीज जेड़ी चीज विच तू आप शामिल हो अपनी हो शामिल कर चुका है, वह जहर बन गई और रेत दखल बन गई, वह अज भी टहेगी कल भी टहेगी रेत। इसलिए इस मजबूत रखने लई श्री गुरु ग्रंथ साहब की गुरबाणी दे अगे समर्पित हो, इन्हां शब्दां नाल खिमांदा जा चुका। फतेह बुलाओ, वाहेगुरु जी का खालसा वाहेगुरु जी की फतेह। राम।